मैं चारे पासे चना मशहूर होके हनिया इको दुख रहना ते थो दूर होके मदिया ਅਸੀਂ ਆ ਕੇ ਅਸੀਂ ਵੀ ਗਾਂ ਵਧੀਏ ਅਸੀਂ ਵੀ ਵੱਡੇ ਵੱਡੇ ਸਿੰਗਰਾਂ ਚ ਬਈਏ ਬਸ ਇਹੀ ਹੈ ਕਿ ਤਾਂ ਕਿਸੇ ਕੰਪਨੀ ਨੇ ਤੁਹਾਡੇ ਤੱਕ ਕੋਈ ਅਪਰੋਚ ਨਹੀਂ ਕੀਤੀ ਤੁਹਾਨੂੰ ਰਿਕਾਰਡ ਕਰਨ ਦੀ ਨਹੀਂ ਜੀ ਅਸ ਰਹਿਣਾ ਦਰਨਾ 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 अच्छा जिदा मैं कुछ परिवार के आर्थिक हालात भी दक रहा सी मैनू कुछ बहुते वधिया प्रतीत नहीं हुई जदों होगी मेरी डोली जदों होगी मेरी डोली माए अखियां तो ओले पिछों वेख वेख रोई मेरे गुड़िया पटोले पिछों वेख वेख रोई मेरे गुड़िया पटोले मेरे डादे रब्बा किना जमिया किना ने ले जानिया हाय मेरे डांडे रब्बा किना जमिया किना ने ले जानिया हाय सत श्री अकाल दोस्तों तुसी देख रहे हो MG टैलीकास्ट मैं थोड़ा अपना होस्ट मनजिंदर कमान सो दोस्तों लैके हाजिर हाँ प्रोग्राम सुफनिया की प्रवास जिदा तुसी जानते हो कि इस प्रोग्राम के जरिए असी उन्हां शख्सियतों नूं तुहाडे रूबरू करवाने जिन्हां शख्सियतों के अंदर अपने सुपनों नूं पूरा करन दी हिम्मत हुंदी है जिन्हां दे सुपने होश फड़ चुके होंगे अज साडे नाल दोस्तों कुछ इदां दीआं ही शख्सियतां साडे नाल मौजूद ने छोटियां बच्चियां ने ते संगीत जगत दे नाल तालुकात रखदियां ने जे उन्हां दी गायकी दे वल झात मारी जावे तां वड्डे वड्डे नामवर गायकां नूं भी मात पाउंदियां ने जे उन्हां दे सुरां वल देखिया जावे तां पंजाब दी आउण वाली गायकी दा भविख बड़ा साफ जां उन्हां दे विच्चों झलकदा ते खुशी दी गल वी है कि जे बच्चियां इदां दा गाउण दी हिम्मत रखदियां तां पंजाब दी गायकी दा आउण वाला भविख जाहिर जी गल है कि वधिया होवेगा ज़्यादा समा ना लैंदिया होया मैं इन्हां बच्चियां नूं तुहाडे रूबरू करवाउणा है जिसका नाँ है सिमरन अटवाल ते प्रियंका अटवाल उदा अटवाल सिसर के नाँ ते भी मशहूर ने आओ दोस्तों आपां गलबात करदे हां उन्हां दे नाल स्वागत है बच्चों तुहाडा सत श्री अकाल जी साडे वल्लों और MG टैलीकास्ट वालों का असीं बहुत बहुत धन्यवाद करते हैं जिन्हां ने अज सानूं इन्हां दे रूबरू दर्शकां दे रूबरू कीता ਤੁਹਾਡਾ ਵੀ ਬੇਟਾ ਬਹੁਤ ਬਹੁਤ ਧੰਨਵਾਦ ਮੈਂ ਚਾਹੂੰਗਾ ਕਿ ਪਹਿਲਾਂ ਆਪਾਂ ਦਰਸ਼ਕਾਂ ਨੂੰ ਕੁਛ ਇਦਾਂ ਦਾ ਤੁਹਾਡੀ ਗਾਇਕੀ ਦਾ ਹੁਨਰ ਲੋਕਾਂ ਦੇ ਰੂਬਰੂ ਪੇਸ਼ ਕਰੀਏ ਜਿਸ ਦੇ ਨਾਲ ਦਰਸ਼ਕਾਂ ਨੂੰ ਪਤਾ ਚੱਲ ਸਕੇ ਕਿ ਤੁਹਾਡੀ ਜੋ ਗਾਇਕੀ ਆ ਉਹ ਕਿਸ ਮਿਆਰ ਦੀ ਗਾਇਕੀ ਆ ਆ ਜਾਵੇ ਆ ਜਾ ਮਾਹੀ ਤਤੜੀ ਦੇ ਵੇੜੇ ਆ ਜਾਵੇ ਆ ਜਾ ਮਾਹੀ ਤਤੜੀ ਦੇ ਵੇੜੇ ਸਾਡੇ ਨਾਲ ਹੋ ਦੀ ਚੰਗੇ ਸਾਡੇ ਨਾਲ ਹੋ ਦੀ ਚੰਗੇ ਸਾਡੇ ਨਾਲ ਹੋ ਹਰ ਚੰਗੇ ਮਿਲ ਗਏ ਨੇ ਕਿਹੜੇ ਆ ਜਾਵੇ ਆ ਜਾ ਮਾਹੀ ਵੇ ਤਤੜੀ ਦੇ ਵੇੜੇ ਆ ਜਾਵੇ ਆ ਜਾ ਮਾਹੀ ਵੇ ਤਤੜੀ ਦੇ ਵੇੜੇ ਮੇਰੇ ਆਪਣਾਵਾ ਰਲ ਮਿਲ ਸਾਰੇ ਕੱਖੋ ਹੌਲੀ ਕਰ ਦਿੱਤਾ ਵੇ ਰਲ ਮਿਲ ਸਾਰਿਆਂ ਸਾਖ ਸਬੰਧੀਆਂ ਨੇ ਸਾਖ ਸਬੰਧੀਆਂ ਨੇ ਸਾਖ ਸਬੰਧੀਆਂ ਨੇ ਪਾਲੇ ਬਖੇੜੇ
जावे आ जा मही वे ततड़ी देवे रे आ जावे आ जा मही वे ततड़ी देवे रे। वाह जी वाह, बहुत अच्छे, बहुत खूबसूरत आवाज़ है तुहाड़ी ते बहुत सुरीली गले है तुहाड़े, मैं परमात्मा की बख्शिश कह सकदा है। इसनू मैं पूछना चाहूँगा कि तुसी कोई रवायती उस्ताद भी कोई धारण किया या परमात्मा वालों सचमुच बख्शिश है? देखो जी, कुछ तो परमात्मा वालों बख्श बख्शी, परमात्मा ने कुछ सानू गायकी बख्शी है, कुछ साडे फादर जी वो सानू सिंगिंग बारे थोड़ी बहुत नॉलेज दिंदे ने। ओके, हाँ जी, वो ही साडे गुरु ने। बेटा मैं पूछना चाहूंगा की जो चिणक है गायकी दी, है ना, चलो तुसी जिक्र किया कि तुहाड़े फादर साहब है तो तुहानू गाउंदे सी तां तुहानू ये चीज़ विरसे चो मिली है, पर जरूरी नहीं होंदा कि जिस दे फादर जे कोई गाउंदे होण तां उहनां दे बच्चे भी गाउंदे होण। तुहानू गाउण दी चणक कित्थों लगी? सानू गाउणा तां बचपन तों ही सानू ऐ सी वी असीं वी गाउणा सिखीए। हाँ जी, बचपन तों ही असीं इह सिखाई लई आ आपदे फादर तों। ठीक आ। हाँ जी, तां सब तों पहलां कोई इहो जिहा गीत नहीं जो तुसी किसे स्कूल दे विच किसे मंच ते गाया होवे, जां कदों शुरुआत होई? ਤਾਂ ਸਕੂਲ 'ਚ ਮਤਲਬ ਕਿ ਪ੍ਰੋਗਰਾਮ ਵੈਸੇ ਘੱਟ ਹੀ ਹੁੰਦੇ ਆ ਅਤੇ ਇਸ ਕਰਕੇ ਸਕੂਲ ਦੇ ਵਿੱਚ ਤਾਂ ਕਦੀ ਗਾਇਆ ਨਹੀਂ ਹੈ ਕੋਈ ਵੀ ਗਾਣਾ। ਹਾਂਜੀ, ਤਾਂ ਤੁਹਾਡੀ ਇੱਕ ਮੈਂ ਸੋਸ਼ਲ ਵੀਡੀਓ 'ਤੇ ਵੀਡੀਓ ਵਾਇਰਲ ਹੋਈ ਸੀ, ਦੇਖੀ ਸੀ, ਤਾਂ ਉਹ ਜੋ ਗੀਤ ਆ ਉਹ ਰਿਕਾਰਡ ਕਰਨ ਦਾ ਸਬੱਬ ਕਿੱਦਾਂ ਬਣਿਆ, ਜਾਂ ਸੋਸ਼ਲ ਮੀਡੀਆ 'ਤੇ ਕਿੱਦਾਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਅਸੀਂ ਵੀ ਰਿਕਾਰਡ ਕਰਕੇ ਆਪਣਾ ਗੀਤ ਪਾਈਏ? ਉਹ ਤਾਂ ਵੈਸੇ ਰਿਕਾਰਡ ਕੀਤਾ ਸੀ ਗਾਣਾ, ਅਸੀਂ ਵੀ ਆਖਿਆ ਅਸੀਂ ਵੀ ਗਾਂ ਵਧੀਏ, ਅਸੀਂ ਵੀ ਵੱਡੇ ਵੱਡੇ ਸਿੰਗਰਾਂ 'ਚ ਬਈਏ, ਬਸ ਇਹੀ ਹੈ। ਕਿਹੜਾ ਕਿਹੜਾ ਗੀਤ ਸੀ, ਕੁਛ ਉਹਦੀਆਂ ਦੋ ਸਤਰਾਂ ਸੁਣਾ ਸਕਦੇ ਹੋ ਸਾਨੂੰ? ਸੁਹਾਗਣ ਤੋਂ ਬਣੀ ਮੈਂ ਭਗਣ ਤੇ ਕੈਸੀ ਸਾਟੀ ਚੰਦਰਿਆ ਮਾਰੀ, ਉਹ ਤਿਲਾ ਤਿਲੋ ਹੋ ਗਈ ਵੇ ਸੱਜਣਾ ਤੇ ਸਾਡੀ ਸਦਰ ਪਰੀ ਕਿਆਰੀ, ਮਹਿੰਦੀ ਤਲੀਆਂ ਤੋਂ ਲੈ ਗਈ ਮੈਂ ਪਰ ਹੋਣੀ ਬਣੀ ਰਹਿ ਗਈ, ਮਹਿੰਦੀ ਤਲੀਆਂ ਤੋਂ ਲੈ ਗਈ ਮੈਂ ਪਰ ਹੋਣੀ ਬਣੀ ਰਹਿ ਗਈ, ਵੇ ਮੈਂ ਚਾਰੇ ਪਾਸੇ ਚੰਨਾ, ਵੇ ਮੈਂ ਚਾਰੇ ਪਾਸੇ ਚੰਨਾ, ਵੇ ਮੈਂ ਚਾਰੇ ਪਾਸੇ ਚੰਨਾ, ਮਸ਼ਹੂਰ ਹੋ ਕੇ ਹਰੀਆਂ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਦੀਆਂ, ਵੇ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ, ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰੋਵੇ, ਨਾ ਤੇ ਗਵਾਚੇ ਮੇਰੇ ਫੁੱਲਾਂ ਜਹੇ ਚਾਵੇ, ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰੋਵੇ, ਨਾ ਤੇ ਗਵਾਚੇ ਮੇਰੇ ਫੁੱਲਾਂ ਜਹੇ ਚਾਵੇ, ਮੁਕੱਦਮੇ ਤਾਂ ਲੱਖਾਂ ਮੁਕੱਦਮੇ ਤਾਂ ਲੱਖਾਂ, ਵੇ ਮੈਂ ਇੱਕ ਚੋਬਰੀ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ, ਵੇ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ। ਵਾਹ ਜੀ ਵਾਹ, ਬਹੁਤ ਅੱਛੇ। ਪਤਾ ਨਹੀਂ ਮੈਨੂੰ ਕਿਉਂ ਇੱਦਾਂ ਲੱਗਦਾ ਕਿ ਜਿੱਦਾਂ ਜੋਤੀ ਨੂਰਾਂ ਅਤੇ ਸੁਲਤਾਨਾ ਨੂਰਾਂ ਕਦੇ ਕਦੇ ਇੱਦਾਂ ਤੁਹਾਡੇ 'ਚੋਂ ਉੱਦਾਂ ਦੀ ਝਲਕ ਪ੍ਰਤੀਤ ਹੁੰਦੀ ਹੈ, ਪਰਮਾਤਮਾ ਮਿਹਰ ਕਰੇ ਕਿ ਤੁਸੀਂ ਵੀ ਆਉਣ ਵਾਲੇ ਸਮੇਂ ਵਿੱਚ ਨੂਰਾ ਸਿਸਟਰ ਤੋਂ ਵੀ ਉੱਪਰ ਅਟਵਾਲ ਸਿਸਟਰ ਦਾ ਨਾਮ ਹੋਵੇ। ਪਰ ਮੈਂ ਇਹ ਪੁੱਛਣਾ ਚਾਹੂੰਗਾ ਕਿ ਇੰਨੀ ਅਮੀਰ ਕਲਾ ਪਰਮਾਤਮਾ ਨੇ ਤੁਹਾਨੂੰ ਖੁਦਾਣੇ ਅੱਲਾ ਨੇ ਤੁਹਾਨੂੰ ਬਖਸ਼ੀ ਹੈ ਨਾ, ਤਾਂ ਤੁਸੀਂ ਕਦੇ ਰਿਐਲਿਟੀ ਸ਼ੋਅ ਦੇ ਵਿੱਚ ਜਾਣ ਦੀ ਹਿੰਮਤ ਨਹੀਂ ਕੀਤੀ? ਨਹੀਂ ਨਹੀਂ, ਹਾਲੇ ਤੱਕ ਤਾਂ ਨਹੀਂ ਗਏ, ਕਿਉਂਕਿ ਬੱਚਿਆਂ ਦੀ ਕਲਾ ਜਾਂ ਕਿਸੇ ਵੀ ਹੁਨਰਮੰਦ ਦੀ ਕਲਾ ਨੂੰ ਰਿਐਲਿਟੀ ਸ਼ੋਅ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਆਉਂਦੇ ਨੇ, ਹੈ ਨਾ, ਤਾਂ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਕਿਸੇ ਨਾ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ।
हाँ जी वैसे कोशिश करांगे जान दी जी, अगर जे परमात्मा नु मंजूर होया तो जरूर जावांगे जी। हाँ जी परमात्मा कहिंदे बच्चियां विच भी रब वसदा हुंदा ते परमात्मा नाल तुहाडी सिद्धी सांझ आ ते साडी भी साडे चैनल दे माध्यम वल्लों अरदास है कि तुहाडे जिहियां आवाज़ां नूं अगे जरूर आउणा चाहीदा क्योंकि अजकल जो आपां देख रहे हैं कि लोग धक्के नाल गायक बन रहे आ अपना समान वेच वूच के गायक बन रहे हैं पर वह गायकी नहीं है गायकी तो वह जो परमात्मा ने किसी ते मेहरबान होकर जिस नाल मुहब्बत है उसनूं बख्शती दरअसल वो गायकी है जिदा ये गायकी। अच्छा प्रियंका जिदा मैं गल कर रहा सी थोड़ी वीडियो दी तुसी क्या कि सानू साडे भी दिल दे विच तमन्ना चाहत हैगी है कि असी अपनी वीडियो रिकॉर्ड करके यूट्यूब चैनल दे उपर पाईए है ना तो वह मकबूल भी हुई है वह दर्शकों ने मकबूली भी है मैं असी भी साडे चैनल ने भी उस वीडियो के जरिए ही थोड़े तक पहुँच की है तो किसी कंपनी ने थोड़े तक कोई अप्रोच नहीं की तू रिकॉर्ड कर नहीं जी असी ये रिकॉर्डिंग वैसे अमृतसर की सी उन्होंने साड़ी की सी रिकॉर्डिंग उन्होंने सानू बुलाया सी ते उन्हां तो असी रिकॉर्डिंग करवाई सी ते वैसे उन्होंने वीडियो का भी किया सीगा ते वो मौका नहीं मिलिया वीडियो बनाउण दा। हाँ जी अच्छा प्रियंका जिदा मैं तुहानू पुछना चाहूँगा कि तुसी अपने वीडियो के बारे जिक्र किया कि साड़ी वीडियो वायरल हुई सी तां वो मकबूल भी काफ़ी हुई साड़े चैनल ने भी उस वीडियो के जरिए ही तुहाडे तक पहुँच की तां किसी कंपनी ने तुहाडे तक अप्रोच नहीं की कीता सी कंपनी ने भी कीता सी असी अमृतसर गए सीगे करवाण उन्होंने मनी के उन्हां दा नाम है ते असी उत्थे गए सी उन्होंने सानू वीडियो का भी कहा सी ते उह वीडियो बनाने का मौका ही नहीं मिलिया। हाँ जी अच्छा जिदा मैं कुछ परिवार के आर्थिक हालात भी देख रहा सी मैनू कुछ बहुते वधिया प्रतीत नहीं हुए तो ये जो गायकी है गायकी एक महंगा शौक कहा जा सकता है ना तो किदा ये सब कुछ निपरे चढ़ूगा। देखो जी ये तो परमात्मा की मेहर जो परमात्मा ने मेहर की तो सब कुछ ही हो जूगा जी। हाँ जी वैसे जे पूछना चाहूँगा कि जे तुसी दसना चाहोगे परिवार की आर्थिक हालत कित्थे कु खड़ी है जां किद्दां दी है। परिवार की हालत तो मतलब कि इन्ना नहीं हैगी जो परमात्मा ने किया हो या परमात्मा के उत्ते बस डोरा है हुण तां परमात्मा ने तुहानू बहुत ही वधिया गला एक बख्शिया पर तुहानू इस तों इलावा भी कोई म्यूजिक दे विच गाउण दे विच कदे कोई रुकावट महसूस हुई है। नहीं जी कोई रुकावट महसूस नहीं हुई वैसे तो सानू परमात्मा ने बख्शिया है तो एवें तो असी रिकॉर्ड भी करके आए सी गाना उनदे च भी कोई रुकावट नहीं हुई सी। हाँ जी और तो वैसे पापा समझा देंदे हुंदे आ भी तुसी ऐदा गाउणा है ऐदा नहीं गाउणा इस करके रिकॉर्ड कोई ऐदा दी गल नहीं हुई सी। हाँ जी अच्छा मैं गल्लां गल्लां दे विच मेरे जहन दे विच ये विसर गया तुहाडे पिंड दा नाम नहीं पुछा तुसी कित्थों बिलोंग करदे हो। ਸਾਡਾ ਪਿੰਡ ਹੈ ਜੀ ਇੰਨਾ ਖੇੜਾ। ਓਕੇ ਹਾਂਜੀ ਅਸੀਂ ਉੱਥੋਂ ਦੇ ਰਹਿਣ ਵਾਲੇ ਹਾਂ ਜੀ। ਜਿੱਦਾਂ ਤੁਸੀਂ ਪਰਿਵਾਰ ਦੇ ਬਾਰੇ ਦੱਸਿਆ ਕਿ ਪਰਿਵਾਰ ਕੋਈ ਬਹੁਤਾ ਗਾਂਹ ਵਧੂ ਨਹੀਂ ਹੈਗਾ ਹੈ ਨਾ ਤਾਂ ਬੜਾ ਔਖਾ ਹੀ ਗੁਜ਼ਾਰਾ ਚੱਲਦਾ ਤਾਂ ਪਿੰਡ ਵਾਲਿਆਂ ਦਾ ਕਦੇ ਸਾਥ ਨਹੀਂ ਮਿਲਿਆ ਤੁਹਾਨੂੰ। ਨਹੀਂ ਨਹੀਂ ਅੱਜ ਕੱਲ੍ਹ ਤਾਂ ਪਿੰਡ ਵਾਲਿਆਂ ਦਾ ਕਿਸੇ ਦਾ ਸਾਥ ਨਹੀਂ ਕਿਸੇ ਦਾ ਸਾਥ ਨਹੀਂ ਮਿਲਿਆ ਜੀ। ਹਾਂਜੀ ਕਿੱਦਾਂ ਪਿੰਡ ਵਾਲਿਆਂ ਨੂੰ ਪਤਾ ਨਹੀਂ ਤੁਸੀਂ ਗਾਉਣੇ ਹੋ ਜਾਂ ਉਹਨਾਂ ਨੂੰ ਪਤਾ। ਨਹੀਂ ਇਸ ਪਿੰਡ 'ਚ ਤਾਂ ਵੈਸੇ ਸਾਰਿਆਂ ਨੂੰ ਪਤਾ ਵੀ ਅਸੀਂ ਗਾਉਂਦੇ ਹਾਂ ਪਰ ਅੱਜ ਤੱਕ ਕਿਸੇ ਨੇ ਸਾਥ ਨਹੀਂ ਦਿੱਤਾ। ਹਾਂਜੀ ਅੱਛਾ ਬੱਚਿਓ ਮੈਂ ਤੁਹਾਨੂੰ ਇਹ ਜ਼ਰੂਰ ਪੁੱਛਣਾ ਚਾਹੂੰਗਾ ਕਿ ਜਿੱਦਾਂ ਦੇ ਪਰਮਾਤਮਾ ਨੇ ਤੁਹਾਨੂੰ ਗਾਇਕੀ ਬਖਸ਼ੀ ਹੈ ਤਾਂ ਮੈਨੂੰ ਕਦੇ ਕਦੇ ਇੱਦਾਂ ਲੱਗਦਾ ਕਿ ਤੁਹਾਡਾ ਜੋ ਫੇਵਰੇਟ ਸਿੰਗਰ ਆ ਹੈ ਨਾ ਜਾਂ ਆਈਡੀਅਲ ਆ ਉਹ ਵੀ ਕੋਈ ਉਸਤਾਦ ਲੋਕਾਂ ਵਿੱਚੋਂ ਰਿਹਾ ਹੋਊਗਾ ਵੈਸੇ ਕਿਹਨਾਂ ਨੂੰ ਤੁਸੀਂ ਜ਼ਿਆਦਾ ਸੁਣਦੇ ਰਹੇ ਹੋ। ਸਾਡੇ ਫੇਵਰੇਟ ਸਿੰਗਰ ਨੇ ਜੀ ਨੂਰਾ ਸਿਸਟਰ ਜੀ। ਓਕੇ ਅਸੀਂ ਉਹਨਾਂ ਦੀਆਂ ਕੁਝ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਹਾਂ ਬਿਲਕੁਲ ਬਿਲਕੁਲ ਮੇਰੀ ਵੀ ਮੈਂ ਤੁਹਾਨੂੰ ਕਹਿਣ ਹੀ ਲੱਗਿਆ ਸੀ ਕਿ ਮੈਂ ਤੁਹਾਡੇ ਨਾਲ ਗੱਲਾਂ ਘੱਟ ਕਰਾਂ ਤੁਹਾਡੀ ਗਾਇਕੀ ਨੂੰ ਜ਼ਿਆਦਾ ਸੁਣਾ ਜੀ। ਹਾਂ ਜੀ ਜ਼ਰੂਰ ਸੁਣਾਓ। Darana, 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 ਬੁੱਲੇ ਨੂੰ ਲੋਕੀ ਮੱਤੀ ਦਿੰਦੇ ਬੁੱਲੇ ਆ ਬਹਿ ਜਾ ਵਿੱਚ ਮਸੀਤੀ ਉਹ ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ ਜੇ ਦਿਲੋਂ ਨਮ ਜਿਆ ਨੀਤੀ। ਬੁੱਲੇ ਨੂੰ ਲੋਕੀ ਮੱਤੀ ਦਿੰਦੇ
ਬੁੱਲਿਆ ਬਹਿ ਜਾ ਵਿੱਚ ਮਸੀਤੀ ਉਹ ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ ਜੇ ਦਿਲੋਂ ਨਮਾਜ਼ ਨਾ ਨੀਤੀ ਬਾਹਰੋਂ ਧੋਏ ਲੱਤਾਂ ਗੋਡੇ ਤੇ ਅੰਦਰੇ ਰਹੀ ਪਲੀਤੀ ਉਹ ਬਿਨਾਂ ਕਾਮਿਲ ਮੁਰਸ਼ਦ ਬੁੱਲਿਆ ਉਹਨੇ ਗਈ ਇਬਾਦਤ ਕੀਤੀ ਬੁੱਲੇ ਨੂੰ ਲੋਕੀ ਮੱਤੀ ਦਿੰਦੇ ਬੁੱਲੇ ਨੂੰ ਲੋਕੀ ਮੱਤੀ ਦਿੰਦੇ ਬੁੱਲਿਆ ਬਹਿ ਜਾ ਵਿੱਚ ਮਸੀਤੀ ਉਹ ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ ਜੇ ਦਿਲੋਂ ਨਮਾਜ਼ ਨੀਤੀ ਬਾਹਰੋਂ ਧੋਏ ਲੱਤਾਂ ਗੋਡੇ ਤੇ ਅੰਦਰੇ ਰਹੀ ਪਲੀਤੀ ਉਹ ਬਿਨਾਂ ਕਾਮਿਲ ਮੁਰਸ਼ਦ ਬੁੱਲਿਆ ਉਹਵੇਂ ਗਈ ਇਬਾਦਤ ਕੀਤੀ ਕੰਨਾਂ ਨੂੰ ਹੱਥ ਲਾਵੇ ਪਹਿਲੇ ਫਿਰ ਨਮਾਜ਼ ਦਲੀਤੀ ਉਹ ਦੁਨੀਆਦਾਰ ਰੱਬ ਦੇ ਨਾ ਤੂੰ 400 ਵੀ ਤੇ ਕੀਤੀ ਦਿਲ ਵੇਚ ਕੇ ਦਿਲ ਬਰਮਾਹੀ ਨੂੰ ਦਿਲ ਵੇਚ ਕੇ ਦਿਲ ਬਰਮਾਹੀ ਨੂੰ ਦਿਲ ਵੇਚ ਕੇ ਦਿਲ ਬਰਮਾਹੀ ਨੂੰ ਹੋ ਦਿਲਦਾਰ ਦੀ ਪੂਜਾ ਕਰਨੀ ਹੈ ਤੂੰ ਸਾਂਭ ਮਸੀਤਾਂ ਐ ਮੁੱਲਾ ਅਸੀਂ ਯਾਰ ਦੀ ਪੂਜਾ ਕਰਨੀ ਹੈ ਅਸੀਂ ਯਾਰ ਦੀ ਪੂਜਾ ਕਰਨੀ ਉਹ ਖੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਤੇ ਹੁੰਦਾ ਜਾਂਦਾ ਤੱਕਦਾ ਰਵੀ ਉਹ ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਤੇ ਹੁੰਦਾ ਜਾਂਦਾ ਤੱਕਦਾ ਰਵੀ ਸਾਡੀ ਰੂਹ ਸੱਜਣਾ ਤੇਰੇ ਨੇੜੇ ਸਾਡੀ ਰੂਹ ਸੱਜਣਾ ਤੇਰੇ ਨੇੜੇ ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਵੀ ਹੋਏ ਆਉਂਦਾ ਜਾਂਦਾ ਤੱਕਦਾ ਰਵੀ ਹੋ ਆਉਂਦਾ ਜਾਂਦਾ ਤੱਕਦਾ ਰਵੀ अच्छा सिमरन मैं तुहानू पुछना चाहूँगा कि जिदा तुसी हुणे एक गीत का जिक्र किया जिदे विच तुसी जिक्र किया कि ज्योति नूरां तुहाडे जो फेवरेट सिंगर ने आइडियल सिंगर ने तो इस तों इलावा कुछ होर भी तुसी रंग निभा सकते हो या नहीं हाँ जी सरदूल सिकंदर जी की गाई हुई डोली तुहाडे सामने असीं पेश करांगे हाँ जी जरूर दो उन्हां दीआं दो सतरां जरूर पेश करो ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ ਧੀਆਂ ਜੰਮਦੀਆਂ ਹੋਣ ਪੁਰਾਈਆਂ ਵੇਨੋ ਰੋ ਬਾਬਲਾ ਵੇਨੋ ਰੋ ਬਾਬਲਾ ਵੇਨੋ ਰੋ ਬਾਬਲਾ ਜਦੋਂ ਹੋ ਗਈ ਮੇਰੀ ਡੋਲੀ ਜਦੋਂ ਹੋ ਗਈ ਮੇਰੀ ਡੋਲੀ ਮਾਏ ਅੱਖੀਆਂ ਤੋਂ ਓਲੇ ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ ਤੀਆਂ ਕਰ ਮੋਟਿਆ ਰਹਾ ਆਪੇ ਹੱਥੀਂ ਦੇਣਾ ਟੋਰ ਕਰ ਮੋਟਿਆ ਰਹਾ ਮਾਪੇ ਹੱਥੀਂ ਦਿੰਦੇ ਟੋਰ ਉਦੋਂ ਧੀਆਂ ਪਰ ਦੇਸਣਾ ਦਾ ਚੱਲਦਾ ਨਹੀਂ ਜੋਰ ਤੀਆਂ ਬੈਣ ਜਦੋਂ ਡੋਲੀ ਤੀਆਂ ਬੈਣ ਜਦੋਂ ਡੋਲੀ ਇੱਕ ਧਰਤੀ ਦੀ ਡੋਲੇ ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ ਵਾਹ ਜੀ ਵਾਹ ਬਹੁਤ ਅੱਛੇ ਮੈਂ ਆਸ ਕਰਦਾ ਕਿ ਜਿੱਦਾਂ ਮੈਨੂੰ ਸਕੂਨ ਮਿਲ ਰਿਹਾ ਸੀ ਤੁਹਾਡੀ ਗਾਇਕੀ ਦੇ ਨਾਲ ਅਤੇ ਮੈਨੂੰ ਖੁਸ਼ੀ ਵੀ ਹੋ ਰਹੀ ਸੀ ਕਿ ਜੇ ਬੱਚਿਆਂ ਦੇ ਕੋਲ ਇੱਦਾਂ ਦੀ ਗਾਇਕੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਾਕਿਆ ਪੰਜਾਬ ਦੇ ਗਾਇਕੀ ਦਾ ਭਵਿੱਖ ਬਹੁਤ ਹੀ ਸੁਨਹਿਰਾ ਹੋਵੇਗਾ ਅਤੇ ਆਸ ਕਰਦਾ ਅਤੇ ਸਾਡੇ MG ਟੈਲੀਕਾਸਟ ਦੀ ਸਮੁੱਚੀ ਟੀਮ ਦੇ ਵੱਲੋਂ ਅਰਦਾਸ ਵੀ ਹੈ ਕਿ ਤੁਹਾਡਾ ਜੋ ਆਉਣ ਵਾਲਾ ਭਵਿੱਖ ਹੈ ਤੁਹਾਡੀ ਗਾਇਕੀ ਦਾ ਭਵਿੱਖ ਹੈ ਉਸਨੂੰ ਬਹੁਤ ਜਲਦੀ ਬੂਰ ਪਵੇ ਉਹ ਬਹੁਤ ਹੀ ਵਧੀਆ ਹੋਵੇ
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ। ਸਾਡੇ ਵੱਲੋਂ ਵੀ LG ਟੈਲੀਕਾਸਟ MG ਟੈਲੀਕਾਸਟ ਅਸੀਂ ਕੰਪਨੀ ਵਾਲਿਆਂ ਦਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ ਉਹਨਾਂ ਵੱਲੇ ਵੀ ਸਾਡੀ ਛੋਟੀ ਜਿਹੀ ਰਿਕੁਐਸਟ ਹੈ, ਇਸ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਸਾਡੀ ਗਾਇਕੀ ਤੁਹਾਨੂੰ ਕਿਵੇਂ ਲੱਗੀ। ਹਾਂਜੀ, ਧੰਨਵਾਦ ਧੰਨਵਾਦ ਬੇਟਾ ਤੁਹਾਡਾ। ਸੋ ਦੋਸਤੋ, ਇਹ ਸਨ ਸਾਡੇ ਨਾਲ ਅਟਵਾਲ ਸਿਸਟਰ ਪ੍ਰਿੰਕਾ ਅਟਵਾਲ ਅਤੇ ਸਿਮਰਨ ਅਟਵਾਲ। ਦੇਖ ਲਓ ਨੰਨੀਆਂ ਛਾਵਾਂ ਕਿੰਨੀ ਸੋਹਣੀ ਗਾਇਕੀ ਦੇ ਨਾਲ ਪੰਜਾਬ ਦੇ ਭਵਿੱਖ ਨੂੰ ਸੁਧਾਰਨ ਦੇ ਲਈ ਤਿਆਰ ਬੈਠੀਆਂ। ਆਸ ਕਰਦਾ ਕਿ ਤੁਸੀਂ ਵੀ ਇਹਨਾਂ ਦਾ ਸਾਥ ਦਿਓਗੇ ਅਤੇ ਆਉਣ ਵਾਲੀ ਜੋ ਗਾਇਕੀ ਹੈ, ਜੋ ਅੱਜ ਦੀ ਗਾਇਕੀ ਦੇ ਵਿੱਚ ਖਿਲਾਰਾ ਜਿਹਾ ਪੈ ਚੁੱਕਿਆ, ਉਸ ਗਾਇਕੀ ਨੂੰ ਖਿਲਾਰੇ ਨੂੰ ਸਮੇਟ ਕੇ ਅਤੇ ਕੁਛ ਇੱਦਾਂ ਦੇ ਫਨਕਾਰਾਂ ਨੂੰ ਮੌਕਾ ਦੇਈਏ, ਇੱਦਾਂ ਦੇ ਫਨਕਾਰ ਅੱਗੇ ਆ ਸਕਣ ਤਾਂ ਕਿ ਹਰ ਤਰ੍ਹਾਂ ਦੀ ਪੀੜ੍ਹੀ ਗਾਇਕੀ ਦਾ ਆਨੰਦ ਲੈ ਸਕੇ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਆਪਣੇ ਕਿਸੇ ਮਨਪਸੰਦ ਕਲਾਕਾਰ ਨੂੰ ਸਾਡੇ ਜ਼ਰੀਏ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਨਾਮ ਪਤਾ ਦੱਸ ਸਕਦੇ ਹੋ, ਅਸੀਂ ਜ਼ਰੂਰ ਪਹੁੰਚ ਕਰਾਂਗੇ। ਸਾਡਾ ਅੱਜ ਦਾ ਪ੍ਰੋਗਰਾਮ ਅਟਵਾਲ ਸਿਸਟਰਸ ਦੇ ਨਾਲ ਤੁਹਾਨੂੰ ਕਿੱਦਾਂ ਲੱਗਿਆ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡਾ ਆਪਣਾ ਹੋਸਟ ਮਨਜਿੰਦਰ ਕੁਮਾਨ, ਕੈਮਰਾਮੈਨ ਰਾਜਦੀਪ ਸਿੰਘ ਦੇ ਨਾਲ MG ਟੈਲੀਕਾਸਟ, ਸ਼ੁਕਰੀਆ।